ਉਹ ਫੀਲਿੰਗਾਂ ਨਾਲ ਐ ਇੰਨਾ ਟਾਈਮ ਹੈ ਨਹੀਂ ਆਪਣੇ ਕੋਲੇ ਪਹਿਲੀ ਰਾਤ ਵੀ ਵੋਟੀ ਜੋਗਾ ਟਾਈਮ ਨਹੀਂ ਹੈ ਤੇਰੇ ਕੋਲ ਕਿਉਂ ਟਾਈਮ ਕਿਸੇ ਹੋਰ ਨੂੰ ਦੇ ਕੇ ਆਇਆ ਓਏ ਉਹ ਗੱਲ ਨਹੀਂ ਮਾਣੀ ਵਿਆਹ ਤਾਂ ਤੇਰਾ ਬੇਸ਼ੱਕ ਮੇਰੇ ਨਾਲ ਹੋਇਆ ਸੀ ਪਰ ਉਹ ਫੁੱਲਾ ਉਹਨਾਂ ਸਜਿਆ ਬੈੱਡ ਕਿਸੇ ਹੋਰ ਦਾ ਉਹ ਤਾਂ ਕੀ ਹੋਇਆ ਕਮਰਾ ਤੇ ਆਪਣਾ ਹੈ ਉਹ ਕਮਰਾ ਵੀ ਕਿਸੇ ਹੋਰ ਦਾ ਕੱਲ ਨੂੰ ਕਹੇਗਾ ਘਰ ਵੀ ਕਿਸੇ ਹੋਰ ਦਾ ਕੱਲ ਨੂੰ ਕਿਉਂ ਕਹਿਣਾ ਯਾਰ ਤੈਨੂੰ ਹੁਣੇ ਦੱਸਣਾ ਪੈਣਾ ਵੀ ਇਹ ਘਰ ਵੀ ਕਿਸੇ ਹੋਰ ਦਾ ਜੁੱਲੀ ਚੁੱਕੋ ਆਪਣਾ ਕੁਝ ਹੈ ਤੁਹਾਡੇ ਕੋਲ ਜਾਂ ਨਹੀਂ ਹੈ ਉਹ ਚੁੱਲੀ ਚੁੱਕਣੀ ਚੁੱਲੀ ਚੱਕ ਕੇ ਲਿਜਾਣੀ ਪੈਣੀ ਹੈ ਕਿਉਂਕਿ ਤੈਨੂੰ ਕੋਈ ਹੋਰ ਚੱਕ ਲਿਆ ਗੋਲੀ ਦੇ ਰੌਲੇ ਚ ਤੂੰ ਗਲਤੀ ਨਾਲ ਕਿਸੇ ਹੋਰ ਡੋਲੀ ਚ ਬਹਿ ਗਈ ਗਲਤ ਗੱਡੀ ਨੂੰ ਮੈਂ ਮਾਲ ਗੱਡੀ ਵਿੱਚ ਬਹਿ ਕੇ ਆਈ ਹਾਂ ਡੋਲੀ ਵਾਲੀ ਕਾਰ ਵਿੱਚ ਬਹਿ ਕੇ ਆਈ ਹਾਂ ਮੈਂ ਉਹ ਆਪਣੀ ਵੈਨ ਸੀ ਕਾਰ ਨੂੰ ਤਾਂ ਬਾਪੂ ਮੰਨਿਆ ਹੀ ਨਹੀਂ ਉਹ 150 ਰੁਪਏ ਪਿੱਛੇ ਬੈਸੀ ਹੈ ਉਹ ਤੇਰੀ ਆ ਕੀ ਹੋ ਗਿਆ ਰੁਕ ਗਿਆ ਓਏ ਆ ਕੌਣ ਹੈ ਕਾਰ ਵਾਲਾ ਓ ਮੈਂ ਤੇਰਾ ਪ੍ਰਵਾਨ ਹੈ ਇਹ ਆਪਣੇ ਆਪ ਨੂੰ ਮੇਰੇ ਘਰ ਵਾਲਾ ਕਿਉਂ ਦੱਸ ਰਿਹਾ ਹੈ ਇਹੀ ਤਾਂ ਤੈਨੂੰ ਮੈਂ 1 ਘੰਟੇ ਦਾ ਦੱਸ ਰਿਹਾ ਵੀ ਤੂੰ ਗਲਤ ਡੋਲੀ 'ਚ ਬਹਿ ਕੇ ਆ ਗਈ ਹੈ ਰਾਜੇ ਸੌ ਗਿਆ ਹੁਣ ਕੀ ਕਰਾਂਗੇ ਰਾਜੇ ਮੇਰੀ ਗੱਲ ਸੁਣ ਮੈਂ ਕੁੰਡੀ ਖੋਲਦਾ ਤੂੰ ਕੁੰਡ ਨਾ ਖੋਲੀ ਕੱਲ ਨੂੰ ਮੌਕਾ ਦੇ ਕੇ ਤੇਰੀ ਅਦਲਾ ਬਦਲੀ ਕਰ ਦੂੰਗਾ ਸੁਣ ਤੂੰ ਨਾ ਜਾ ਮੈਨੂੰ ਬਹੁਤ ਡਰ ਲੱਗ ਰਿਹਾ ਮੈਨੂੰ ਛੱਡ ਕੇ ਨਾ ਜਾਈ ਜਿਹੜੇ ਹਿਸਾਬ ਨਾਲ ਰਾਜੇ ਰਾਜੇ ਕਰ ਰਹੇ ਨਾ ਛੋਟੀ ਭੈਣ ਸਮਝ ਕੇ ਖੇਸ ਫੜਾਉਣ ਆਇਆ ਹੁਣ ਖੜ ਜਾ ਫਿਰ 2 ਮਿੰਟ ਖੇਸ ਦਾ ਰੰਗ ਦੇਖ ਕੇ ਜਾਈ ਹੈ ਮੈਂ ਤਾਂ ਸੁਣਿਆ ਸੀ ਜਨਾਨੀਆਂ ਦੀ ਜ਼ਬਾਨ ਬੜੀ ਲੰਬੀ ਹੁੰਦੀ ਆ ਇਹਦੇ ਤਾਂ ਹੱਥ ਬੜੇ ਲੰਬੇ ਆ ਉੱਥੋਂ ਬੈਠੀ ਨਾ ਕੁੰਡੀ ਖੋਲਦੇ ਬੁਕੇ ਉਹ ਚੱਪਲਾਂ ਵੀ ਲਾ ਲਈ ਆਂਗੇ ਪਤਾ ਨਹੀਂ ਲੱਗਦਾ ਚਾਹ ਹੀ ਬੜਾ ਪਾਗਲੀ ਹੋ ਗਏ ਤੁਹਾਡਾ ਨਿੱਕਾ ਨਾਮ ਕੀ ਆ ਤੂੰ ਨਾਮ ਤੋਂ ਕੀ ਲੈਣਾ ਗੱਲ ਤੇਰੀ ਵੀ ਠੀਕ ਹੈ ਮੈਂ ਨਾਂ ਚੋਂ ਕੀ ਲੈਣਾ ਵੈਸੇ ਮੈਨੂੰ ਤੁਹਾਡੇ ਵਰਗੇ ਠੰਡੇ ਸਵਾਦ ਦੀ ਜਨਾਨੀ ਚਾਹੀਦੀ ਸੀ ਇਸੇ ਕਰਕੇ ਮੈਂ ਠੰਡੀਆਂ ਛਬੀਲਾਂ ਲਾਈਆਂ ਬੁੱਗੇ ਮੈਂ ਵੀ ਨਾ ਮੰਨਤ ਮੰਗੀ ਸੀ ਕਿ ਤੁਹਾਡੇ ਵਰਗਾ ਜਵਾਨ ਗੱਭਰੂ ਮੁੰਡਾ ਮਿਲੇ ਮੈਨੂੰ ਗੱਭਰੂ ਜਵਾਨ ਇਹ ਤੇਰੀ ਸੋਚ ਜਮਾਂ ਮੇਰੇ ਨਾਲ ਮੈਚ ਕਰਦੀ ਆ ਆ ਡੋਲੇ ਛਾਤੀਆਂ 'ਚ ਕੁਝ ਨਹੀਂ ਰੱਖਿਆ ਬੰਦਾ ਅੰਦਰੋਂ ਲੋਹਾ ਹੋਣਾ ਚਾਹੀਦਾ ਅੰਦਰੋਂ ਮੇਰੇ ਤਾਂ 1 ਟੀਕਾ ਲੱਗੇ ਸਰਿੰਜਾਂ ਬਿੰਗੀਆਂ ਹੋ ਜਾਂਦੀਆਂ ਟੀਕੇ ਕਾਹਦੇ ਲੱਗੇ ਤੁਹਾਨੂੰ ਤੁਸੀਂ ਏਦਾਂ ਕਰੋ ਕੁੰਡ ਚੱਕ ਕੇ ਮੇਰਾ ਠੰਡ ਪਾਓ ਮੈਂ ਮੰਨਤ ਮੰਗੀ ਜਦੋਂ ਤੱਕ ਟਿੱਲੇ ਵਾਲੇ ਬਾਬਾ ਦੇ ਮੱਥਾ ਨਹੀਂ ਟੇਕਦੇ ਨਾ ਤੁਸੀਂ ਮੇਰਾ ਕੁੰਡ ਨਹੀਂ ਚੱਕ ਸਕਦੇ ਉਹ ਮੇਰੀ ਗੱਲ ਸੁਣੋ ਜੀ ਇਹ ਬਾਬਿਆਂ ਦੇ ਆਪਦੇ ਦਾ ਵਿਆਹ ਹੁੰਦੇ ਨਹੀਂ ਇਹਨਾਂ ਨੇ ਕਿਸੇ ਦਾ ਘਰ ਕੀ ਵਸਣ ਦੇਣਾ ਓ ਮੈਂ ਮੱਥਾ ਟੇਕਣ ਤੋਂ ਪਹਿਲਾਂ ਕੁੰਡ ਨਹੀਂ ਚੱਕਣਾ ਓਏ ਹੋਏ ਓਏ ਉਹਨੇ ਬਾਟ ਮੱਕੇ ਤੋਂ ਕੀ ਲੈਣਾ ਜਿਹਦਾ ਘਰ ਬੈਠੇ ਅੱਜ ਹੋਵੇ ਇੱਥੇ ਮੱਥਾ ਟੇਕ ਲੈ ਚੱਕ ਲੈ ਕੁੰਡ ਤੁਸੀਂ ਸਮਝੋ ਨਾ ਤੁਸੀਂ ਹਲੇ ਕੁੰਡ ਨਹੀਂ ਚੁੱਕ ਸਕਦੇ ਤੁਸੀਂ ਜਾਓ ਉਹ ਟਿੱਲੇ ਵਾਲੇ ਦੇ ਪੈਸੇ ਨਹੀਂ ਲੱਗੇ ਪੈਸੇ ਤਾਂ ਮੇਰੇ ਲੱਗੇ ਆ ਇੱਕ ਨਿੱਕੀ ਜਿਹੀ ਗੱਲ ਹੀ ਤਾਂ ਹੈ ਮੰਨ ਜਾ ਚਲੋ ਜਾਓ ਸੌ ਜਾਓ ਹੁਣ ਬੇਬੇ